مايا فاتي لطاني يكي ساتي سنجت مايا دخداي ها پر جي پیرے کم کراوے مايا نال چنگے کم بھی سمجھے تیس یاترا کرنی ہوئے بنا مايا تو ہندی ہے بھائی کڑا پرساد کرنا ہوئے مايا بنا کیویں کر لیں گا اکھنڈ پاٹ رکھنا ہوئے بنا مايا تو کیویں کر لیں گا مايا ہے دو بھانک کی دو چلاوے رہا ایک لے جاوے نرک کو ایک آرام ملا ایک رب ملاؤں دی ایک نرک وچ پاؤں دی مایا نالو جو مندا ہے وہ کون ہے وہ ہے مان جو نہیں تیاگیا تا مایا تیاگی کیا جی اتھے مایا نہیں چڑ دی وہ بڑے لڑکا نہیں چڑ دی نا سائی پر جرا پھول کے ویکھو مان چڑ دے کے کوئی یہ مان چڑ ہوا چڑ رہا ہے اور مایا بھی چڑ گیا ہے مایا تجی تو کیا بھیا جو مان تجیا نہ جائے مان منی من بھر گلے مان سبھی کو مایا تو دو بھانت دی ہے مایا نال چنگا کم بھی کر سکنے مان نال کیڑا چنگا کر لیں گا مان منی من بھر گلے مان سبھی کو کھائے اے مان باوے سچا بھی ہوے مان جس پر متر تپسیا کر رہا سی اندر نے اپسرا پیجیا انہوں نے ناچ کیتے نتیاں آسے پاسے جرم دپا کے جتوا متر نے اکھ نہ کھولی جتوا من نہیں دو دیا جتوا نے وہ ہار کے چلیاں گئیاں اس کی اکھ کھلی اور اندر پھریا میرے جیسا کون ہے اپسرا ناچ کر گئیاں میں اکھ نہیں کھولی میرا من نہیں دو دیا ساتھ سنگت کہ مایا تے تا نہیں بھلیا مایا نو تو تیاگ چکا ہے پر مان مان کوئی باہروں سے نہیں آنا اندر اٹھنا نا بھائی اگ پیا بوٹا مان دا میرے جیسا کون ہے جس ویلے گیا اپنے پتا دے پاس برہما دے پاس نارد نارد نے اب مان ہو گیا میرے جیسا کون ہے ساتھ بولو سری والا گیا اپنے پتا دے پاس پتا جی کوئی ہے سنسار وچ آسیا پتر یہ مان منی من بھر گلے تے تیرے اندر پیدا ہو گیا میرے جیسا کوئی نہیں یہ گل نہ کہو پر جی میرے کو آخ بیٹھے ہیں تو کتنے شیو جی اگے نہ آخ بھائی کیونکہ ہر جی ہنکار نہ بھاو اور کوئی بھی انہوں نے چیز نہیں آخی بھائی مینو نہیں بھاؤ دی ایک ہنکار آخیا مینو نہیں بھاؤ دا کیونکہ ہنکاری رب دا شریک بن جاتا ہے جی وہ اپنا شریک نہیں بھاؤں وہ واہ لا شریک ہے پر نرد نے آخیا سچی گل نو کی چھپا پتا جی میں کوئی جھوٹ بول رہا نہیں پتر تو جھوٹ نہیں بول رہا سچ کہہ رہے جو کچھ کہہ رہے ہیں سولہ نے ٹھیک ہے پر تینوں یہ کہنا نہیں چاہیے یہ گل کہنی مندی ہے کوئی ہوں میں کردا ہوے تو یہ سمجھ لو بھی چکرورتی پاتشاہ جی گندگی کا ٹوکرا پھر سے چک لو آخر یہ کام میلا ہے جو تو کر رہے ہیں پتر ہے باویں سچا جو کچھ کہہ رہے ہیں سچ ہے پر تینو کہنا نہیں بنتا پر یہ ایک نہ لگی انہیں آخیا جب سچ ہے تو پھر کیوں نہ کہیے میں روک رہے نے شیو جی کو نہ کہیں میں سیدھا شیو جی کو جاؤں گا تو نارد شیو جی دے پاس آیا شیوا نے کول بٹھایا آؤ نارد ایس پہلے مہاراج تھی تو ترکال درسی ہو تاری تو اک تین لوگوں چ ویک بھی ہے کوئی ویکو میرے جیسا بھی ہے اپسرا جی نے آلے دوالے ناچ کر دیا ہو اور من نہ ڈولیا ہو ہسے شیو جی کہنے لگے نارد من ڈول جانا تو چنگا سی ہو جانے پر اہنکار نہ آتا اے اس کو بھی بہرا ہے پر تو میرے اگے گل کی ہے کسی وشنو اگے نہ کر بھائی نرد نے ہسیا وشنو نو بھی کروں گا کیوں نہ کر گل کوئی جھوٹھی تو نہیں وشنو دے کول پہنچیا کیوں مہاراج کوئی دیکھیا جو میرے جاتا کہنے لگے نرد سچ مچ تیرے جیسا کوئی نہیں دیکھا تو بڑی تپسیا کی ہے واہ بھائی جتنا تین سلائی ہے اتنا چھوڑا ہے نارد تو کپا ہو گیا پولیس
ਆਪਣੀ ਉਪਮਾ ਸੁਣ ਕੇ ਇਹ ਮਨ ਬੜਾ ਭੈੜਾ ਤੇ ਫਿਰ ਅਸਲੇ ਤੋਂ ਉਖੜ ਜਾਂਦਾ ਇਹਦਾ ਪੈਰ ਜਦ ਵੀ ਤਿਲਕਿਆ ਮਾਨ ਕਰਕੇ ਤਿਲਕਿਆ ਤਾਂ ਹੀ ਸਹਿਬਾਕਿਨ ਮਾਨ ਮੁਨੀ ਮੁਨ ਵਰਗਲੇ ਮਾਨ ਸਭੀ ਕੋ ਖਾਏ ਮਾਨ ਖਾ ਜਾਂਦਾ ਬੰਦੇ ਦੀ ਕੀਤੀ ਕਮਾਈ ਨੂੰ ਜਿਸ ਵੇਲੇ ਵਿਦਾ ਕੀਤਾ ਤਾਂ ਸੋਚੀ ਪੈ ਜਾਏ ਭਗਵਾਨ ਵਿੱਚ ਨੂੰ ਇਸਦੇ ਅੰਦਰ ਮਾਨ ਦਾ ਬੂਟਾ ਉੱਗ ਪਿਆ ਕਿਵੇਂ ਬੁੱਢੋ ਪੁੱਟੀਏ ਸਨ ਜੇ ਜੜ ਪਕੜ ਗਿਆ ਤੇ ਨਰਕ ਨੂੰ ਜਾਏਗਾ ਉਧਰ ਨਰਦ ਪਿਆ ਜਾਂਦਾ ਹੈ ਆਪਣੇ ਮਾਇਆ ਰਤੀ ਅੱਗੇ ਇੱਕ ਸ਼ਹਿਰ ਆ ਗਿਆ ਨਰਦ ਨੇ ਸੋਚਿਆ ਇਹ ਤਾਂ ਨਵਾਂ ਹੀ ਸ਼ਹਿਰ ਵੇਖਿਆ ਅੱਗੇ ਕਦੇ ਨੀ ਵੇਖਿਆ ਚਲੋ ਜਰਾ ਕੁ ਸੈਰ ਕਰੀਏ ਸੈਰ ਕਰਦਾ ਕਰਦਾ ਰਾਜੇ ਦੇ ਬਾਗ ਵਿੱਚ ਗਿਆ ਅੱਗੇ ਰਾਜਾ ਬੈਠਾ ਹੈ ਨਰਦ ਨੂੰ ਜਿਸ ਵੇਲੇ ਵੇਖਿਆ ਆਓ ਰਾਜੇ ਆਓ ਨਰਦ ਮਹਾਰਾਜ ਤੁਸੀਂ ਪੈ ਗਈ ਜੱਫੀ ਉਹ ਰਾਜਾ ਜਾਣ ਕੇ ਸਤਿਕਾਰ ਕਰਦੇ ਉਹ ਰਿਸ਼ੀ ਜਾਣ ਕੇ ਪਿਆਰ ਕਰ ਰਿਹਾ ਹੈ ਕੌਣ ਬਿਠਾਇਆ ਜਿਸ ਵੇਲੇ ਤੇ ਬੇਨਤੀ ਸੀ ਭਗਵਾਨ ਚੰਗੇ ਵੇਲੇ ਆ ਗਏ ਹੋ ਮੈਂ ਪਿਆ ਸੋਚਦਾ ਸਾਂ ਕੋਈ ਮਹਾਂਪੁਰਖ ਮਿਲੇ ਕਿਉਂ ਰਾਜਨ ਕੀ ਕਾਰਜ ਹੈ ਅਖੇ ਮਹਾਰਾਜ ਕਾਰਜ ਇੱਕ ਹੈ ਲੜਕੀ ਮੇਰੀ ਜਵਾਨ ਹੈ ਤੇ ਮੈਂ ਹੁਣ ਇਸਦੇ ਹੱਥ ਪੀਲੇ ਕਰਨੇ ਚਾਹੁੰਦਾ ਕਿਸੇ ਤਰ੍ਹਾਂ ਇਹ ਪਾਰਾ ਸਿਰੋਂ ਉਤਰੇ ਮੈਂ ਚਿੰਤਾ ਵਿੱਚ ਸਾਂ ਖਬਰ ਨਹੀਂ ਇਹ ਲੜਕੀ ਕਿੱਥੇ ਜਾਏ ਤੁਸੀਂ ਆ ਗਏ ਹੋ ਜਰਾ ਹੱਥ ਤਾਂ ਵੇਖੋ ਇਸਦਾ ਤੁਸੀਂ ਰੇਖਾ ਜਾਣਦੇ ਹੋ ਨਰਦ ਨੇ ਆਖਿਆ ਜਾਣਦਾ ਬੁਲਾਓ ਲੜਕੀ ਲੜਕੀ ਜਿਸ ਵੇਲੇ ਆਈ ਤੇ ਐਡੀ ਸੁੰਦਰ ਵੇਖਦਿਆਂ ਮਨ ਮੋਇਆ ਗਿਆ ਜਾਂ ਤੇ ਕਹਿ ਆਇਆ ਸੀ ਮੈਂ ਅੱਖ ਨਾ ਖੋਲੀ ਮੈਂ ਤੱਕਿਆ ਨਾ ਤੇ ਜੇ ਫਿਸਲਿਆ ਮਨ ਤੇ ਕਿੱਥੇ ਫਿਸਲ ਗਿਆ ਤੇ ਜਿਸ ਵੇਲੇ ਹੱਥ ਫੜ ਕੇ ਲੱਗਾ ਵੇਖਣ ਤੇ ਰੇਖਾ ਦਾ ਲਾਇਆ ਹਿਸਾਬ ਤੇ ਰੇਖਾ ਨੇ ਦੱਸਿਆ ਕਿ ਇਹਦੀ ਸ਼ਾਦੀ ਤਾਂ ਭਗਵਾਨ ਵਿਸ਼ਨੂੰ ਨਾਲ ਹੋਣੀ ਨਰਦ ਨੇ ਆਖਿਆ ਕੋਈ ਕਰਾਂ ਤਦਵੀਰ ਮੇਰਾ ਵਿਆਹ ਹੋ ਜਾਏ ਇਹਦੇ ਨਾਲ ਤੇ ਫਿਰ ਮੈਂ ਹੀ ਵਿਸ਼ਨੂੰ ਬਣ ਗਿਆ ਰਾਜਨ ਤੇਰਾ ਵਿਚਾਰ ਕੀ ਹੈ ਕਿਸੇ ਲੜ ਲਾਏਗਾ ਰਾਜੇ ਨੇ ਆਖਿਆ ਜੀ ਜਿਵੇਂ ਸਾਡੇ ਘਰ ਦੀ ਮਰਿਆਦਾ ਹੈ ਸੁਮਰ ਹੋਵੇਗਾ ਰਾਜੇ ਮਹਾਰਾਜੇ ਰਾਜਕੁਮਾਰ ਆਉਣਗੇ ਜਿਸਦੇ ਗੱਲ ਇਹ ਹਾਰ ਪਾ ਦੇਵੇਗੀ ਉਸੇ ਦੇ ਲੜ ਲੱਗੇ ਤਾਂ ਨਰਦ ਨੇ ਸੋਚਿਆ ਖੂਬ ਪਰ ਮੈਂ ਬੁੱਢੜੇ ਦੇ ਗੱਲ ਤਾਂ ਇਸਨੇ ਹਾਰ ਪਾਉਣਾ ਨਹੀਂ ਐ ਸਮੂਹ ਨਾਲ ਤਾਂ ਇਸਨੇ ਮੈਨੂੰ ਵਰਨਾ ਨਹੀਂ ਹੋਵੇ ਤਾਂ ਮੈਂ ਭਗਵਾਨ ਵਿਸ਼ਨੂੰ ਕੋਲੋਂ ਆਪਣਾ ਮੂੰਹ ਬਦਲਾ ਲਿਆਵਾਂ ਤੋ ਫਿਰ ਗਿਆ ਵਿਸ਼ਨਪੁਰੀ ਵਿੱਚ ਹਾਓ ਨਰਦ ਫਿਰ ਆਏ ਹੋ ਉਹਨੇ ਆਖਿਆ ਹਾਂ ਮਹਾਰਾਜ ਕੁਝ ਥੋੜੇ ਚਿਰ ਵਾਸਤੇ ਮੈਨੂੰ ਆਪਣਾ ਸਰੂਪ ਬਖਸ਼ ਕਿਉਂ ਨਰਦ ਕੀ ਲੋੜ ਪੈ ਗਈ ਬਸ ਮਹਾਰਾਜ ਪੁੱਛੋ ਕੁਝ ਨਾ ਆ ਕੇ ਦੱਸਾਂਗਾ ਔਰ ਜਦ ਆਵਾਂਗਾ ਤੇ ਇਕੱਲਾ ਨਹੀਂ ਆਵਾਂਗਾ ਦੋ ਆਵਾਂਗੇ ਮਨ ਵਿੱਚ ਧਾਰ ਲਈ ਪੱਕੀ ਬਈ ਜੇ ਵਿਸ਼ਨੂੰ ਭਗਵਾਨ ਨੇ ਰੂਪ ਦੇ ਦਿੱਤਾ ਮਾਲਾ ਤੇ ਫਿਰ ਮੇਰੇ ਗੱਲ ਹੀ ਪੈਣੀ ਤੇ ਫਿਰ ਇਹ ਰੂਪ ਮੇਰਾ ਹੀ ਹੋ ਜਾਣਾ ਮੈਂ ਹੀ ਵਿਸ਼ਨੂੰ ਬਣ ਜਾਣਾ ਮਹਾਰਾਜ ਆ ਕੇ ਤੁਹਾਨੂੰ ਦੱਸਾਂਗਾ ਪਰ ਇਸ ਵੇਲੇ ਕਿਰਪਾ ਕਰੋ ਆ ਕੁਛ ਦਿਨਾਂ ਵਾਸਤੇ ਮੈਨੂੰ ਆਪਣਾ ਰੂਪ ਦੇ ਦਿਓ ਅੱਛਾ ਨਰਦ ਲੈ ਜਾ ਮੇਰਾ ਰੂਪ ਨਰਦ ਨੇ ਸ਼ੀਸ਼ਾ ਵੇਖਿਆ ਸੱਚਮੁੱਚ ਰੂਪ ਵਿਸ਼ਨੂੰ ਦਾ ਬੜਾ ਪ੍ਰਸੰਨ ਹੋਇਆ ਬੜਾ ਗਦਗਦ ਹੋਇਆ ਹੁਣ ਕੰਮ ਬਣ ਗਿਆ ਮੇਰਾ ਜਿਸ ਵੇਲੇ ਉਹ ਸੁੰਦਰ ਦਾ ਦਿਨ ਆਇਆ ਰਾਜੇ ਮਹਾਰਾਜੇ ਰਾਜਕੁਮਾਰ ਸਾਰੇ ਆਣ ਬੈਠੇ ਸਭਾ ਵਿੱਚ ਤੇ ਉਹ ਰਾਜ ਕੰਨਿਆ ਲੈ ਕੇ ਫੁੱਲਾਂ ਦੀ ਮਾਲਾ ਤੇ ਹੁਣ ਫਿਰ ਰਹੀ ਆ ਨਰਦ ਸਭ ਤੋਂ ਪਹਿਲੀ ਕੁਰਸੀ ਤੇ ਬੈਠਾ ਸੀ ਬਈ ਇਹਨੂੰ ਅਗਾਂਹ ਜਾਣਾ ਹੀ ਨਾ ਪਵੇ ਕਿਉਂਕਿ ਹਰ ਤਾਂ ਮੇਰੇ ਹੀ ਗੱਲ ਪੈਣ ਜਿਸ ਵੇਲੇ ਨਰਦ ਕੁਰਸੀ ਤੇ ਬੈਠਾ ਤਾਂ ਭਗਵਾਨ ਨੇ ਆਪਣਾ ਰੂਪ ਦਿੱਤਾ ਸੀ ਨਾ ਨਰਦ ਨੂੰ ਉਹਨੇ ਸ਼ੀਸ਼ੇ ਵਿੱਚ ਵੀ ਵੇਖ ਕੇ ਕਰ ਲਈ ਤਸੱਲੀ ਪਰ ਭਗਵਾਨ ਨੇ ਰੂਪ ਬਦਲਾ ਦਿੱਤਾ ਆਪਣਾ ਰੂਪ ਲੈ ਲਿਆ ਨਰਦ ਕੋਲੋਂ ਤੇ ਨਰਦ ਦੇ ਮੂੰਹ ਨੂੰ ਬਾਂਦਰ ਦਾ ਬਣਾ ਦਿੱਤਾ ਇਹਨੂੰ ਹੁਣ ਪਤਾ ਕੋਈ ਨੀ ਇਹ ਭੁਲੇਖੇ ਵਿੱਚ ਆ ਵੀ ਮੈਂ ਬੜਾ ਸੋਹਣਾ ਮੇਰਾ ਬੜਾ ਸੁੰਦਰ ਸਰੂਪ ਹੈ ਪਹਿਲੀ ਕੁਰਸੀ ਤੇ ਬੈਠਾ ਜਿਸ ਵੇਲੇ ਆਈ ਤੇ ਇਹਨੇ ਆਪਣਾ ਮੂੰਹ ਅੱਗੇ ਕਰ ਦਿੱਤਾ ਬਈ ਪਾ ਲੈ ਉਹ ਹੱਸ ਕੇ ਅਗਾਂਹ ਲੰਘ ਗਈ ਨਰਦ ਨੇ ਸੋਚਿਆ ਸ਼ਾਇਦ ਇਹਦੀ ਨਜ਼ਰ ਕਮਜ਼ੋਰ ਹੈ ਇਹਨੇ ਮੈਨੂੰ ਦੇਖਿਆ ਨਹੀਂ ਅਗਾਂਹ ਤੁਰ ਗਈ ਹੈ ਕਿਸੇ ਖਿਆਲ ਵਿੱਚ ਹੋਏਗੀ ਉਹ ਆਪਣੀ ਕੁਰਸੀ ਛੱਡ ਕੇ ਪੰਜ ਸੱਤ ਕੁਰਸੀਆਂ ਅੱਗੇ ਜਾ ਬੈਠਾ ਜਿਸ ਵੇਲੇ ਉਹ ਉੱਥੇ ਆਈ ਤੇ ਇਹਨੇ ਬੂਥੀ ਮੁੜ ਗੱਲ ਕੀਤੀ ਉਹ ਫਿਰ ਹੱਸ ਕੇ ਅਗਾਂਹ ਲੰਘ ਗਈ ਸੋਚਦਾ ਇਹਨੂੰ ਹੋ ਕੀ ਗਈ ਹੈ ਮੇਰੇ ਨਾਲੋਂ ਕੋਈ ਸੋਹਣਾ ਬੈਠਾ ਇੱਥੇ ਪਰ ਉਹ ਫਿਰਦੀ ਫਿਰਦੀ ਜਿਵੇਂ ਜਿਵੇਂ ਅਗਾਂਹ ਜਾਏ ਨਰਦ ਭੱਜ ਭੱਜ ਕੇ ਅੱਗੇ ਹੁੰਦਾ ਜਾਏ ਉਹ ਹੱਸ ਕੇ ਅਗਾਂਹ ਤੁਰ ਜਾਏ ਆਖੀਰਲੀ ਕੁਰਸੀ ਤੇ ਭਗਵਾਨ ਵਿਸ਼ਨੂੰ ਬੈਠੇ ਸਨ ਉਹਨੇ ਜਾ ਕੇ ਹਾਰ ਪਾ ਦਿੱਤਾ ਜਿਸ ਵੇਲੇ ਇਹਨੇ ਹਾਰ ਪਾਇਆ ਤੇ ਆਖਿਆ ਮਹਾਰਾਜ ਤੁਸੀਂ
ਇਹ ਰੂਪ ਤਾਂ ਤੁਸੀਂ ਮੈਨੂੰ ਦਿੱਤਾ ਸੀ ਅਸਲ ਜੇ ਮੇਰੀ ਸਲਾਹ ਬਦਲ ਗਈ ਸੀ ਮੈਂ ਵਈ ਆਪਣਾ ਰੂਪ ਲੈ ਲਿਆ ਸੀ ਤੇ ਮੈਨੂੰ ਅਖੇ ਤੂੰ ਆਪਣਾ ਹੁਣ ਵੇਖ ਲੈ ਜਾਂ ਉਹਨੇ ਵੇਖਿਆ ਤੇ ਮੂੰਹ ਬਾਂਦਰ ਦਾ ਫਿਰ ਤਾਂ ਕ੍ਰੋਧ ਵਿੱਚ ਆ ਗਿਆ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ ਮੇਰੇ ਨਾਲ ਛਲ ਕੀਤੇ ਮਰੀ ਸਦਾ ਵਿੱਚ ਮੈਨੂੰ ਤੂੰ ਲੱਜਿਤ ਕੀਤਾ ਸ਼ਰਮਸਾਰ ਹਾਂ ਨਰ ਤੇਰੇ ਅੰਦਰ ਅਪਮਾਨ ਆ ਗਿਆ ਸੀ ਮੈਂ ਇਹਦੀ ਕਮਾਈ ਕੀਤੀ ਹੈ ਪਛੜਾ ਨਾਚ ਕੀਤਾ ਮੈਂ ਅੱਖ ਨਾ ਖੋਲੀ ਮੈਂ ਤੈਨੂੰ ਇਹ ਦਿਖਾਉਣਾ ਚਾਹੁੰਦਾ ਸਾ ਤੂੰ ਕੌਣ ਹੈ ਕੀ ਚੀਜ਼ ਹੈ ਕਿਸ ਗੱਲ ਤੇ ਮਾਣ ਕਰ ਰਿਹਾ ਹੈ ਜੇ ਕੀਤੇ ਹੀ ਮਾਣ ਤੇ ਵਿਰਦਾ ਨਾ ਕਾਇਮ ਹੁਣ ਕਿਉਂ ਫਿਸਲਦਾ ਇਹ ਤਾਂ ਮੇਰੀ ਮਾਇਆ ਰਚੀ ਹੋਈ ਸੀ ਇਹਨੂੰ ਚੰਗੀ ਤਰ੍ਹਾਂ ਦੇਖ ਇਹ ਹਾਰ ਪਾਉਣ ਵਾਲੀ ਕੌਣ ਹੈ ਇਹ ਤਾਂ ਮੇਰੀ ਲਕਸ਼ਮੀ ਹੈ ਇਹਨੂੰ ਰਾਜਕੰਨਿਆ ਬਣਾ ਕੇ ਮੈਂ ਤੇਰੇ ਸਾਹਮਣੇ ਲਿਆਂਦਾ ਔਰ ਤੂੰ ਮਾਂ ਤੇ ਹੀ ਫਰਮ ਗਿਓ ਨਰਦ ਨੇ ਆਖਿਆ ਭਾਵੇਂ ਕੁਝ ਵੀ ਹੈ ਤੂੰ ਮੈਨੂੰ ਬੜਾ ਸ਼ਰਮਿੰਦਾ ਕੀਤਾ ਮੈਂ ਹੁਣ ਸਰਾਪ ਦਿਆਂਗਾ ਤੈਨੂੰ ਭਗਵਾਨ ਨੇ ਆਖਿਆ ਸਰਾਪ ਵੀ ਚੱਕ ਦੇ ਪਰ ਅੱਗੋਂ ਮਾਨ ਨਾ ਕਰੀ ਮੈਂ ਸਰਾਪ ਤੇਰਾ ਲੈ ਲਵਾਂਗਾ ਔਰ ਭੁਗਤ ਵੀ ਲਾਂਗਾ ਬੇਸ਼ੱਕ ਦੇ ਸਰਾਪ ਪਰ ਤੇਰੇ ਅੰਦਰੋਂ ਮਨ ਦਾ ਬੂਟਾ ਪੁੱਟਿਆ ਗਿਆ ਸਾਨੂੰ ਇਹ ਖੁਸ਼ੀ ਹੈ ਮੁੜ ਕੇ ਮਨ ਦੀ ਗੱਲ ਨਾ ਕਰੀ ਕਿਉਂ ਹਰ ਜੀ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ ਨਰਦ ਨੇ ਸਰਾਪ ਦਿੱਤਾ ਅੱਜ ਤੂੰ ਮੈਨੂੰ ਲਜਿਤ ਕੀਤਾ ਭਰੀ ਸਭਾ ਵਿੱਚ ਕੋਈ ਦਿਨ ਆਵੇਗਾ ਤੂੰ ਵੀ ਇਸੇ ਤਰ੍ਹਾਂ ਹੀ ਸ਼ਰਮਿੰਦਾ ਹੋਵੇਗਾ ਤੇਰੇ ਕੋਲੋਂ ਜਨਾਨੀ ਖੁਸੇਗੀ ਔਰ ਮਗਰ ਰੋਂਦਾ ਫਿਰੇਗਾ ਆਖਿਆ ਮਨਜ਼ੂਰ ਹੈ ਜਦ ਮੈਂ ਰਾਮ ਬਣਾਂਗਾ ਤਾਂ ਸੀਤਾ ਨੂੰ ਰਾਮ ਲੈ ਜਾਵੇਗਾ ਮੈਂ ਰੋ ਲਾਂਗਾ ਤਾਂ ਹੀ ਸਹਿਬਾ ਦਿਲ ਰੋਵੇ ਰਾਮ ਨਿਕਾਲਾ ਪਿਆ ਮੂਰਖ ਜਾਣਦੇ ਨੇ ਬਈ ਉਹ ਅਲਪਗ ਸਨ ਅਗਿਆਨੀ ਸਨ ਤਾਂ ਰੁੰਨੇ ਸਨ ਨਹੀਂ ਤਾਂ ਉਹ ਨਰਦ ਦਾ ਸ਼ਰਾਬ ਪੈ ਪੁਗਾਉਂਦੇ ਸਨ ਇਸ ਵਾਸਤੇ ਰੁੰਨੇ ਸਨ ਤੇ ਫਿਰ ਨਰਦ ਨੇ ਨਾਲ ਇਹ ਵੀ ਆਖਿਆ ਜੋ ਤੂੰ ਮੈਨੂੰ ਬਾਂਦਰ ਦਾ ਮੂੰਹ ਲਾਇਆ ਨਾ ਤੂੰ ਚੇਤੇ ਰੱਖੀ ਜਿਪਰੇ ਤੂੰ ਰੋਵੇਂਗਾ ਕੋਈ ਤੇਰੀ ਸਹਾਇਤਾ ਨਹੀਂ ਕਰੇਗਾ ਮੇਰੇ ਵਰਗੇ ਮੂੰਹਾਂ ਵਾਲੇ ਤੇਰੀ ਸਹਾਇਤਾ ਕਰਨਗੇ ਆ ਬਾਂਦਰ ਤੇਰੀ ਸਹਾਇਤਾ ਕਰਨਗੇ ਤਾਂ ਤੈਨੂੰ ਸੀਤਾ ਮਿਲੇਗੀ ਆਖਿਆ ਮਨਜ਼ੂਰ ਹੈ ਪਰ ਤੂੰ ਤਾਂ ਮਾਨ ਨਹੀਂ ਕਰੇਗਾ ਨਾ ਕਿਉਂਕਿ ਮਾਨ ਨਾ ਕੀਜੇ ਸਹਿਬਾ ਮਾਨ ਨਾ ਕੀਜੇ ਸ਼ਰਨ ਪਰੀਜੇ ਕਦੇ ਕਰੇ ਤੋ ਭਲਾ ਮਨਾਈਏ ਗੁਣ ਮੀਤਾ ਜੀਓ ਪਿੰਡ ਸਭ ਤਨ ਅਰਪੀਜੈ ਇਉਂ ਦਰਸ਼ਨ ਹਰ ਜੀਓ ਪਾਈਐ ਮਾਨ ਦਾ ਵੱਡਾ ਪਰਦਾ ਹੈ ਜੀ ਅੱਗੇ ਆ ਜਾਵੇ ਇਸ ਵਾਸਤੇ ਸਾਹਿਬ ਮਾਇਆ ਨਾਲੋਂ ਵੀ ਮਾਨ ਨੂੰ ਬੁਰਾ ਕਹਿੰਦੇ ਕਿ ਮਾਇਆ ਤੱਕ ਗਿਆ ਕਿਆ ਬਣਿਆ ਉਹ ਵੀ ਗਰੀਬ ਹਨ ਜਿਨ੍ਹਾਂ ਨੂੰ ਮਾਇਆ ਨਿਰੰਕਾਰ ਨੇ ਦਿੱਤੀ ਨਹੀਂ ਫਿਰ ਵੱਡੇ ਸੰਤ ਉਹ ਹੋਏਗੇ ਮਾਇਆ ਤਜੀ ਤੋ ਕਿਆ ਭਇਆ ਮਾਨ ਤਜਿਆ ਨਹੀਂ ਜਾਏ ਮਾਨ ਮੁਨੀ ਮੁਨ ਵਰਗਲੇ ਸੋ ਮਾਨ ਨੂੰ ਮਾਰਨ ਵਾਸਤੇ ਆਖਿਆ ਰੋੜਾ ਹੋ ਰੋ ਬਾਤ ਕਾ ਉਹ ਟਿੱਬਾ ਨਾ ਬਣ ਕੇ ਰਹੋ ਇਹ ਟੋਏ ਟਿੱਬੇ ਲਹਾ ਰੋੜਾ ਬਣ ਗਿਆ ਅਜੇ ਰੱਬ ਨਹੀਂ ਮਿਲਿਆ ਰੱਬ ਕਿਵੇਂ ਮਿਲੇ ਜੋ ਕੋਈ ਲੰਘਦਾ ਉਹਦੇ ਪੈਰਾਂ ਨੂੰ ਚੁੱਭਣਾ ਅਜੇ ਇਹੋ ਜਿਹੀਆਂ ਗੱਲਾਂ ਤੇਰੇ ਮੂੰਹੋਂ ਨਿਕਲਦੀਆਂ ਜੋ ਦੂਜੇ ਦਾ ਅੰਦਰ ਸਾੜਦੀਆਂ ਰੱਬ ਨਹੀਂ ਮਿਲ ਸਕਦਾ ਕਿਵੇਂ ਮਿਲੇ ਅਖੇ ਰੋੜਾ ਨਾ ਰਹੋ ਪਰ ਰੋੜਾ ਪਿੱਸ ਗਿਆ ਮਿੱਟੀ ਬਣ ਗਈ ਖਾਕ ਹੋ ਗਈ ਆਖਿਆ ਰੱਬ ਅਜੇ ਵੀ ਨਹੀਂ ਮਿਲਿਆ ਕਿ ਅਜੇ ਕਿਵੇਂ ਮਿਲੇ ਅਜੇ ਵੀ ਹਉਮੈ ਦੀ ਅੰਤ ਖੜੀ ਆ ਜਿਸ ਵੇਲੇ ਕੋਈ ਪੈਰਾਂ ਨਾਲ ਤੇਰੇ ਉੱਤੋਂ ਲਤਾੜ ਕੇ ਲੰਘਦਾ ਹੈ ਤੂੰ ਉੱਡ ਕੇ ਉਹਦੇ ਸਿਰ ਵਿੱਚ ਪੈਣੀ ਹੈ ਦੁਖੇ ਹੋਈ ਤੋ ਕਿਆ ਭਇਆ ਜੋ ਉੱਡ ਲੱਗ ਗਏ ਅੰਗ ਫਿਰ ਮੈਂ ਕੀ ਬਣਾ ਮਿਲਣ ਵਾਸਤੇ ਅਖੇ ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਵੰਗ ਤੂੰ ਮਿੱਟੀ ਮਹਿਲ ਬਣ ਕੇ ਲੋਕਾਂ ਨੂੰ ਨਾ ਲੱਗ ਤੂੰ ਪਾਣੀ ਬਣ ਕੇ ਮਹਿਲ ਨੂੰ ਧੋ ਹੁਣ ਜਿਹਨੇ ਪਾਣੀ ਬਣ ਗਿਆ ਅਜੇ ਵੀ ਮੈਨੂੰ ਰੱਬ ਨਹੀਂ ਮਿਲਿਆ ਕਿ ਪਾਣੀ ਸੂਆ ਤੋਂ ਕਿਆ ਭਇਆ ਜੋ ਸੀਰਾ ਤਾਤਾ ਅਜੇ ਵੀ ਠੰਡਾ ਤੱਤਾ ਸੁਭਾ ਤੇਰਾ ਸ਼ਾਇਮ ਹੈ ਜਿਹੜਾ ਧੁੱਪੇ ਰੱਖੀਏ ਤੋਂ ਤੱਪ ਗਿਆ ਜਿਹੜਾ ਕਿੰਨੀ ਕਿਸੇ ਨੇ ਗੱਲ ਆਤੀ ਤੇ ਭਰੂਕਾ ਹੋ ਗਿਆ ਇਹ ਤਾਂ ਰੱਬ ਨਹੀਂ ਮਿਲਦਾ ਰੱਬ ਹੈ ਤੇਰੇ ਅੰਦਰ ਪਰ ਇਹ ਉੱਤੇ ਪਰਦੇ ਪਏ ਹੋਏ ਹਨ ਇਹਨਾਂ ਪਰਦਿਆਂ ਨੂੰ ਲਹਾ ਇਹ ਅਖੀਰਲਾ ਪਰਦਾ ਹੈ ਜੇ ਉਤਰ ਜਾਏਗਾ ਤਾਂ ਰੱਬ ਤੇਰੇ ਕੋਲ ਵਸਦਾ ਪਾਣੀ ਹੂਆ ਤੋਂ ਕਿਆ ਭਇਆ ਜੋ ਸੀਰਾ ਤਾਤਾ ਹੋਏ ਹਰ ਜਨ ਐਸਾ ਚਾਹੀਏ ਜੈਸਾ ਹਰ ਓਏ ਆਪਣੇ ਹਰੀ ਵਰਗਾ ਉਹ ਸਿੱਖਾ ਜੇ ਤੂੰ ਕੁਝ ਲੈਣਾ ਗੁਰੂ ਨਾਨਕ ਵਰਗਾ ਹੋ ਜਾ ਮੈਂ ਗੁਰੂ ਨਾਨਕ ਕਿਵੇਂ ਬਣ ਸਕਦਾ ਅਖਿਆ ਗੁਰੂ ਨਾਨਕ ਦਾ ਹੋ ਜਾ ਉਹ ਤੈਨੂੰ ਆਪਣੀ ਬੁੱਕਲ ਵਿੱਚ ਲੈ ਲਏਗਾ ਤੈਨੂੰ ਆਪਣਾ ਰੂਪ ਕਰ ਲਏਗਾ ਲੈਣਾ ਗੁਰੂ ਨਾਨਕ ਬਣਿਆ ਸੀ ਕਿ ਨਹੀਂ ਸਤਿਗੁਰ ਬੋਲੋ ਸ੍ਰੀ ਜੋ ਸੰਗਤ ਦਾ ਰਸ ਹੈ ਤਾਈ ਸਹਿਬਾ ਸਿੰਘ ਕਿਆ ਜੰਗਲ ਚੂੰਡੀ ਜਾਏ ਉਹ ਜੰਗਲ ਚ ਭਟਕਣ ਵਾਲੇ ਆ ਕਿੱਧਰ ਪਿਆ ਜਾਣਾ ਆ ਸੰਗਤ ਹੈ ਗੁਰੂ ਕੀ ਕਿਆ ਸੋਹਣੀ ਸੁਭਾਵਣੀ ਥਾਂ ਹੈ
ਤੂੰ ਜਦ ਬਵੇਂਗਾ ਤੈਨੂੰ ਚੇਤੇ ਆਏਗਾ ਸ੍ਰੀ ਵਾ ਬਸ ਨਾਮ ਜਿੱਥੇ ਚੇਤੇ ਆ ਜਾਏ ਉਹੀ ਸੰਗਤ ਹੈ ਰੱਬ ਤੇਰੇ ਕੋਲ ਵਸੂਦਾ Ah!